सत श्री अकाल वन न्यूज़ देख रहे देश विदेश के सारे दर्शकों का स्वागत है। मैं ਤੁਹਾਡਾ ਨਰੂਮਨ ਬਾਜਵਾ ਖਬਰਾਂ ਦਾ ਵਿਸਥਾਰ ਕਰਾਂਗੇ ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ 100 ਤੋਂ ਵੱਧ ਬ੍ਰਿਟਿਸ਼ ਮੈਂਬਰ ਪਾਰਲੀਮੈਂਟਾਂ ਅਤੇ ਲਾਰਡਸ ਨੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਨੂੰ ਲਿਖਿਆ ਪੱਤਰ ਭਾਰਤ ਸਰਕਾਰ ਨਾਲ ਕਿਸਾਨੀ ਅੰਦੋਲਨ ਦਾ ਮੁੱਦਾ ਚੁੱਕਣ ਦੀ ਅਪੀਲ। ਸਿੱਖ ਐਮਪੀ ਤਨਮਨਜੀਤ ਸਿੰਘ ਢੇਸੀ ਨੇ ਸੰਸਦ ਮੈਂਬਰਾਂ ਤੇ ਲਾਰਡਸ ਦਾ ਕੀਤਾ ਧੰਨਵਾਦ। ਵਾਸ਼ਿੰਗਟਨ ਪੁਲਿਸ ਨੇ ਸੰਸਦ ਹਮਲੇ ਵਿੱਚ ਸ਼ਾਮਿਲ ਸ਼ੱਕੀਆਂ ਦੀਆਂ ਤਸਵੀਰਾਂ ਕੀਤੀਆਂ ਜਾਰੀ। ਹਿੰਸਕ ਤੂਫਾਨ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਣ ਦੇ ਨਾਲ ਇੱਕ ਪੁਲਿਸ ਅਧਿਕਾਰੀ ਸਮੇਤ 4 ਹੋਰ ਲੋਕਾਂ ਦੀ ਮੌਤ। ਅਮਰੀਕੀ ਸੰਸਦ ਵਿੱਚ ਹੋਈ ਹਿੰਸਾ ਦਾ ਮਾਮਲਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਸੰਸਦ ਤੋਂ ਬਾਹਰ ਕੀਤੇ ਜਾਣ ਦੀ ਮੰਗ ਨੇ ਫੜਿਆ ਜ਼ੋਰ। ਕੈਨੇਡਾ ਵਿੱਚ ਮੁੱਖ ਵਿਰੋਧੀ ਧਿਰ ਐਨਡੀਪੀ ਵੱਲੋਂ ਹਮਲੇ ਦੀ ਨਿਖੇਧੀ। ਮੌਂਟੀਕਾ ਪਲੈਨਿੰਗ ਕਮਿਸ਼ਨ ਦੇ ਚੇਅਰਪਰਸਨ ਵਜੋਂ ਹੋਈ ਨਿਯੁਕਤੀ। ਪਰਮਿੰਦਰ ਸਾਹਿਬ ਵੱਲੋਂ ਵਾਹਿਗੁਰੂ ਤੇ ਆਪਣੇ ਸਮਰਥਕਾਂ ਦਾ ਸ਼ੁਕਰਾਨਾ। ਅਮਰੀਕਾ ਦੇ ਫ੍ਰਿਜ਼ਨੋ ਕਾਉਂਟੀ ਵਿੱਚ ਕੋਰੋਨਾ ਦਾ ਕਹਿਰ। ਸੂਬੇ ਵਿੱਚ ਹੋਈਆਂ ਯਾਤਰਾ ਸੰਬੰਧੀਆਂ ਨਵੀਆਂ ਹਦਾਇਤਾਂ ਜਾਰੀ। ਭਾਰਤ ਵਿੱਚ ਚੱਲ ਰਹੇ ਕਿਸਾਨ ਅੰਦੋਲਨ ਤੇ ਹੁਣ ਬ੍ਰਿਟੇਨ ਵਿੱਚ ਵੀ ਰਾਜਨੀਤੀ ਗਰਮਾ ਗਈ ਹੈ। ਬ੍ਰਿਟਿਸ਼ ਲੇਬਰ ਪਾਰਟੀ ਦੇ ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ ਨੇ ਭਾਰਤ ਵਿੱਚ ਚੱਲ ਰਹੇ ਕਿਸਾਨ ਅੰਦੋਲਨ ਨੂੰ ਲੈ ਕੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੂੰ 100 ਤੋਂ ਜ਼ਿਆਦਾ ਸਾਂਸਦਾਂ ਅਤੇ ਲੌਰਡਸ ਦੇ ਦਸਤਖਤ ਵਾਲੀ ਚਿੱਠੀ ਭੇਜੀ ਹੈ। ਚਿੱਠੀ ਵਿੱਚ ਤਨਮਨਜੀਤ ਸਿੰਘ ਢੇਸੀ ਨੇ ਪ੍ਰਧਾਨ ਮੰਤਰੀ ਜੌਨਸਨ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਬ੍ਰਿਟਿਸ਼ ਪ੍ਰਧਾਨ ਮੰਤਰੀ ਆਪਣੇ ਹਮਰੁਤਬਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਗਲੀ ਵਾਰ ਮਿਲਣ ਤੱਕ ਕਿਸਾਨਾਂ ਦੇ ਮੁੱਦੇ ਨੂੰ ਜ਼ਰੂਰ ਚੁੱਕਣ ਅਤੇ ਮੌਜੂਦਾ ਸਥਿਤੀ ਦਾ ਜਲਦ ਹੱਲ ਹੋਵੇ। ਢੇਸੀ ਦੀ ਅਗਵਾਈ ਵਿੱਚ ਇਸ ਤੋਂ ਪਹਿਲਾਂ 36 ਬ੍ਰਿਟਿਸ਼ ਸਾਂਸਦਾਂ ਨੇ ਰਾਸ਼ਟਰਮੰਡਲ ਸਕੱਤਰ ਡੋਮਿਨਿਕ ਰੌਬ ਨੂੰ ਚਿੱਠੀ ਲਿਖੀ ਸੀ, ਜਿਸ ਵਿੱਚ ਸਾਂਸਦਾਂ ਨੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਭਾਰਤ ਤੇ ਦਬਾਅ ਵਧਾਉਣ ਦੀ ਮੰਗ ਕੀਤੀ ਸੀ। ਸਾਂਸਦਾਂ ਦੇ ਧੜੇ ਨੇ ਡੋਮਿਨਿਕ ਰੌਬ ਨੂੰ ਕਿਹਾ ਕਿ ਉਹ ਪੰਜਾਬ ਦੇ ਸਿੱਖ ਕਿਸਾਨਾਂ ਦੇ ਸਮਰਥਨ ਵਿੱਚ ਵਿਦੇਸ਼ ਅਤੇ ਰਾਸ਼ਟਰਮੰਡਲ ਦਫ਼ਤਰਾਂ ਜ਼ਰੀਏ ਭਾਰਤ ਸਰਕਾਰ ਨਾਲ ਗੱਲਬਾਤ ਕਰਨ। ਉਨ੍ਹਾਂ ਨੇ ਸਾਰੇ ਸੰਸਦ ਮੈਂਬਰਾਂ ਅਤੇ ਲਾਰਡਸ ਦਾ ਧੰਨਵਾਦ ਵੀ ਕੀਤਾ। ਜੋ ਇਸ ਸਮੇਂ ਇੰਡੀਆ ਦੇ ਵਿੱਚ ਕਿਸਾਨ ਸੰਘਰਸ਼ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਲੋਕ ਫਿਕਰਮੰਦ ਨੇ। ਕਿਸਾਨਾਂ ਨੂੰ ਮੇਰਾ ਇਹ ਪੈਗਾਮ ਇਹ ਸੁਨੇਹਾ ਹੈ ਕਿ ਬਹੁਤ ਸਾਰੇ ਲੋਕ ਮੇਰੇ ਵਰਗੇ ਜਿਨ੍ਹਾਂ ਦਾ ਆਪਣਾ ਪਿਛੋਕੜ ਇੱਕ ਪੇਂਡੂ ਖੇਤੀਬਾੜੀ ਪਰਿਵਾਰ ਦੇ ਨਾਲ ਸੰਬੰਧ ਤਾਲੁਕ ਰੱਖਦਾ ਹੈ, ਅਸੀਂ ਤੁਹਾਡੀਆਂ ਚਿੰਤਾਵਾਂ ਨੂੰ ਭਲੀ ਭਾਂਤ ਉਸ ਤੋਂ ਜਾਣੂ ਆ ਵਾਕਫ ਹਾਂ। ਤਦੀ ਮੈਨੂੰ ਇਹ ਬੇਹੱਦ ਖੁਸ਼ੀ ਹੋ ਰਹੀ ਹੈ ਤੁਹਾਨੂੰ ਇਹ ਦੱਸਣ ਦੇ ਵਿੱਚ ਕਿ 100 ਤੋਂ ਵੱਧ ਯੂਕੇ ਦੇ ਐਮਪੀਜ਼ ਨੇ ਇੱਕ ਚਿੱਠੀ ਤੇ ਦਸਤਖਤ ਕੀਤਾ ਹੈ, ਜੋ ਕਿ ਯੂਕੇ ਦੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੂੰ ਪੇਸ਼ ਕੀਤੀ ਜਾਵੇਗੀ। ਪਿਛਲੇ ਮਹੀਨੇ ਨਾਚੀਜ਼ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਇੱਕ ਸਵਾਲ ਪੁੱਛਿਆ ਸੀਗਾ ਇਸ ਮਸਲੇ ਦੇ ਬਾਰੇ, ਪਰ ਅਫਸੋਸ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਉਸ ਸਵਾਲ ਦੀ ਆਈ। ਸੋ ਅਸੀਂ ਇਸ ਦੇ ਵਿੱਚ ਸਪਸ਼ਟੀਕਰਨ ਮੰਗਿਆ ਹੈ ਕਿ ਉਹਨਾਂ ਨੂੰ ਕਿਸ ਹੱਦ ਤੱਕ ਇਸ ਮਸਲੇ ਦੇ ਬਾਰੇ ਜਾਣਕਾਰੀ ਹੈ। ਉਹ ਨਾਲ ਦੀ ਨਾਲ ਇਸ ਗੱਲ ਨੂੰ ਵੀ ਸਪਸ਼ਟ ਕਰਨ ਕਿ ਹਰ ਇੱਕ ਨੂੰ ਹੱਕ ਹੈ, ਮੁੱਢਲਾ ਹੱਕ ਹੈ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਸਕੇ, ਕਿਉਂਕਿ ਸਾਨੂੰ ਬੇਹੱਦ ਅਫਸੋਸ ਹੋਇਆ ਸੀ ਜਦੋਂ ਅਸੀਂ ਦੇਖਿਆ ਕਿ ਪਾਣੀ ਦੀਆਂ ਬੌਛਾੜਾਂ ਦੇ ਨਾਲ, ਟੇਅਰ ਗੈਸ ਦੇ ਨਾਲ, ਲਾਠੀਆਂ ਦੇ ਨਾਲ ਉਹਨਾਂ ਲੱਖਾਂ ਕਿਸਾਨਾਂ ਨੂੰ ਉਸ ਦਾ ਸਾਹਮਣਾ ਕਰਨਾ ਪਿਆ ਸੀ। ਅਸੀਂ ਇਸ ਦੇ ਨਾਲ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਉਹ ਇੰਡੀਆ ਦੇ ਪ੍ਰਧਾਨ ਮੰਤਰੀ ਤੱਕ ਸਾਡੀਆਂ ਇਸ ਚਿੰਤਾਵਾਂ ਦਾ ਅਹਿਸਾਸ ਉਹਨਾਂ ਨੂੰ ਜ਼ਾਹਿਰ ਕਰਨ ਅਤੇ ਨਾਲ ਦੀ ਨਾਲ ਇਹ ਵੀ ਆਸ ਪ੍ਰਗਟ ਕਰਨ ਕਿ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੱਢਿਆ ਜਾਵੇ ਤਾਂ ਕਿ ਜਿਹੜੇ ਕਿਸਾਨ ਨੇ ਉਹ ਸੁਖੀ ਸ਼ਾਂਤ ਆਪਣੇ ਘਰ ਵਾਪਸ ਪਰਤ ਸਕਣ। ਸਰਦਾਰ ਪਰਮਿੰਦਰ ਸਿੰਘ ਸਾਹੀ ਨੂੰ ਮੌਂਟੀਕਾ ਪਲੈਨਿੰਗ ਕਮਿਸ਼ਨ ਦੇ ਚੇਅਰਪਰਸਨ ਵਜੋਂ ਨਿਯੁਕਤ ਕੀਤਾ ਗਿਆ ਹੈ। ਸਰਦਾਰ ਪਰਮਿੰਦਰ ਜੀ ਵੱਲੋਂ ਆਪਣੀ ਨਿਯੁਕਤੀ ਦੀ ਖੁਸ਼ੀ ਜ਼ਾਹਿਰ ਕਰਦਿਆਂ ਪਲੈਨਿੰਗ ਕਮਿਸ਼ਨਰਾਂ ਨੂੰ ਧੰਨਵਾਦ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਉਮੀਦ ਜਤਾਈ ਹੈ ਕਿ ਅਧਿਕਾਰੀਆਂ ਵੱਲੋਂ ਸੌਂਪੀ ਗਈ ਇਸ ਜ਼ਿੰਮੇਵਾਰੀ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਉਹਨਾਂ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਵਾਸ਼ਿੰਗਟਨ ਡੀਸੀ ਪੁਲਿਸ ਨੇ ਰਾਸ਼ਟਰਪਤੀ ਟਰੰਪ ਦੇ ਦਰਜਨਾਂ ਹਮਾਇਤੀਆਂ ਦੀਆਂ ਤਸਵੀਰਾਂ ਜਾਰੀ ਕੀਤੀਆਂ ਨੇ, ਜਿਨ੍ਹਾਂ ਨੇ ਬੁੱਧਵਾਰ ਨੂੰ ਅਮਰੀਕੀ ਸੰਸਦ ਵਿੱਚ ਤਬਾਹੀ ਮਚਾਈ। ਇਸ ਹਿੰਸਕ ਤੂਫਾਨ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਣ ਦੇ ਨਾਲ ਇੱਕ ਪੁਲਿਸ ਅਧਿਕਾਰੀ ਸਣੇ 4 ਹੋਰ ਲੋਕਾਂ ਦੀ ਮੌਤ ਹੋਈ ਹੈ। ਇਸ ਦੇ ਇਲਾਵਾ ਦੇਸ਼ ਦੀ ਰਾਜਧਾਨੀ ਨੂੰ ਵੀ ਤਾਲਾਬੰਦੀ ਦਾ ਸਾਹਮਣਾ ਕਰਨਾ ਪਿਆ। ਇਸ ਹਿੰਸਕ ਪ੍ਰਦਰਸ਼ਨ ਦੇ ਸੰਬੰਧ ਵਿੱਚ ਡੀਸੀ ਮੈਟਰੋਪੋਲੀਟਨ ਪੁਲਿਸ ਵਿਭਾਗ ਨੇ ਵੀਰਵਾਰ ਨੂੰ ਦਰਜਨਾਂ ਟਰੰਪ ਸਮਰਥਕਾਂ ਦੀਆਂ ਤਸਵੀਰਾਂ ਆਨਲਾਈਨ ਪੋਸਟ ਕੀਤੀਆਂ ਨੇ। ਡੀਸੀ ਪੁਲਿਸ ਅਧਿਕਾਰੀ ਰਾਬਰਟ ਕਾਉਂਟੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਵਿਭਾਗ ਹਿੰਸਕ ਭੀੜ ਦੀ ਪਛਾਣ ਕਰਨ ਤੇ ਉਹਨਾਂ ਵੱਲੋਂ ਕੀਤੇ ਨੁਕਸਾਨ ਨੂੰ ਜਵਾਬਦੇਹ ਰੱਖਣ ਲਈ ਕੰਮ ਕਰ ਰਿਹਾ ਹੈ। ਦੰਗਿਆਂ ਨਾਲ ਸੰਬੰਧ ਰੱਖਣ ਵਾਲੇ ਵਿਅਕਤੀਆਂ ਦੀਆਂ ਪਛਾਣ ਕਰਨ ਲਈ ਲੋਕਾਂ ਦੀ ਮਦਦ ਲਈ ਜਾ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹਮਾਇਤੀਆਂ ਵੱਲੋਂ ਕੈਪੀਟਲ ਹਿਲ ਕੰਪਲੈਕਸ ਵਿੱਚ ਬੀਤੇ ਦਿਨ ਜੋ ਹਮਲਾ ਕੀਤਾ ਗਿਆ ਸੀ, ਇਸ ਤੋਂ ਦੁਖੀ ਹੋ ਕੇ 2 ਮਹਿਲਾ ਮੰਤਰੀਆਂ ਨੇ ਸ਼ੁੱਕਰਵਾਰ ਅਸਤੀਫੇ ਦੇਣ ਦਾ ਐਲਾਨ ਕੀਤਾ ਹੈ। ਮੰਤਰੀ ਮੰਡਲ ਵਿੱਚ ਸਿੱਖਿਆ ਮੰਤਰੀ ਬੇਟਸੇ ਡੇਵੋਸ ਅਤੇ ਟਰਾਂਸਪੋਰਟ ਮੰਤਰੀ ਏਲੇਨ ਚਾਓ ਨੇ ਅਸਤੀਫਾ ਦੇ ਦਿੱਤਾ। ਡੇਵੋਸ ਦਾ ਅਸਤੀਫਾ ਸ਼ੁੱਕਰਵਾਰ ਲਾਗੂ ਹੋ ਗਿਆ ਹੈ। ਉਨ੍ਹਾਂ ਕਿਹਾ ਕਿ ਕੈਪੀਟਲ ਹਿਲ ਵਿੱਚ ਹਮਲਾ ਉਹਨਾਂ ਲਈ ਫੈਸਲਾਕੁਨ ਰਿਹਾ ਹੈ।
ਚਾਓ ਨੇ ਵੀ ਕਿਹਾ ਕਿ ਹਿੰਸਾ ਕਾਰਨ ਉਹ ਬਹੁਤ ਦੁਖੀ ਹੋਏ ਨੇ। ਉਹਨਾਂ ਦਾ ਅਸਤੀਫਾ ਸੋਮਵਾਰ ਤੋਂ ਲਾਗੂ ਮੰਨਿਆ ਜਾਏਗਾ। ਉੱਤਰੀ ਆਇਰਲੈਂਡ ਲਈ ਅਮਰੀਕਾ ਦੇ ਵਿਸ਼ੇਸ਼ ਦੂਤ ਅਤੇ ਵਾਈਟ ਹਾਊਸ ਦੇ ਸਾਬਕਾ ਚੀਫ ਆਫ ਸਟਾਫ ਮਾਈਕ ਮੁਲਵੇਨੀ ਨੇ ਵੀ ਅਸਤੀਫਾ ਦੇ ਦਿੱਤਾ ਹੈ। ਕੈਪੀਟਲ ਹਿਲ ਕੰਪਲੈਕਸ ਵਿੱਚ ਟਰੰਪ ਹਮਾਇਤੀਆਂ ਨੂੰ ਹੰਗਾਮਾ ਕਰਨ ਤੋਂ ਰੋਕਣ ਵਿੱਚ ਨਾਕਾਮ ਰਹਿਣ ਨੂੰ ਲੈ ਕੇ ਹੋਈ ਆਪਣੀ ਆਲੋਚਨਾ ਪਿੱਛੋਂ ਯੂਐਸ ਕੈਪੀਟਲ ਪੁਲਿਸ ਮੁਖੀ ਸਟੀਵਨਸਨ ਨੇ ਵੀ ਐਲਾਨ ਕੀਤਾ ਹੈ ਕਿ ਉਹ ਇਸੇ ਮਹੀਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਅਮਰੀਕਾ ਵਿੱਚ ਟਰੰਪ ਸਮਰਥਕਾਂ ਵੱਲੋਂ ਕੀਤੀ ਭੰਨਤੋੜ ਤੋਂ ਬਾਅਦ ਸਦਨ ਦੀ ਸਪੀਕਰ ਨੈਂਸੀ ਪੈਲੋਸੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਨ੍ਹਾਂ ਮੰਗ ਕੀਤੀ ਹੈ ਕਿ 25ਵੀਂ ਸੋਧ ਮੁਤਾਬਿਕ ਰਾਸ਼ਟਰਪਤੀ ਟਰੰਪ ਨੂੰ ਆਫਿਸ ਤੋਂ ਬਾਹਰ ਕੀਤਾ ਜਾਏ। ਉਨ੍ਹਾਂ ਉਪ ਰਾਸ਼ਟਰਪਤੀ ਅਤੇ ਮੰਤਰੀ ਮੰਡਲ ਤੇ ਨਿਸ਼ਾਨਾ ਸਾਧਿਆ ਕਿ ਅਜਿਹੇ ਵਿਅਕਤੀ ਨੂੰ 13 ਦਿਨ ਸੱਤਾ ਵਿੱਚ ਰੱਖ ਕੇ ਕੀ ਇਸ ਦਾ ਮੁਲਕ ਦਾ ਹੋਰ ਨੁਕਸਾਨ ਕਰਵਾਉਣਾ ਚਾਹੁੰਦੇ ਨੇ। The President of the United States incited an armed insurrection against America. The gleeful desecration of the U.S. Capitol, which is the temple of our American democracy, and the violence targeting Congress are horrors that will forever stain our nation's history, instigated by the President of the United States. That's why it's such a stain. In calling for this seditious act, the President has committed an unspeakable assault on our nation and our people. I join the Senate Democratic leader in calling on the Vice President to remove this President by immediately invoking the 25th Amendment. If the Vice President and Cabinet do not act, the Congress may be prepared to move forward with impeachment. That is the overwhelming sentiment of my caucus. And the American people, by the way. Justice will be done to those who carried out these acts, which were acts of sedition and acts of cowardice. To those whose purpose was to deter our responsibility, you have failed. You did not divert the Congress from our solemn constitutional purpose to validate the overwhelming election of Joe Biden and Kamala Harris as President and Vice President of the United States. Despite the desecration of our Capitol, we upheld in front of the country and the world the bedrock principle that the people are sovereign and that they hold the power to choose their leaders through the ballot, rejecting this attempted coup on the part of President Trump and his supporters. Accountability is also needed for Republicans in Congress who promoted the extreme conspiracy theories that provoked the violence, encouraged the mob, and who, after desecration of the Capitol, went back to the House floor and continued to push the falsehoods and underpinned this assault that underpinned this assault on our democracy. These Republicans abdicated their oath of office that was taken just 3 days prior to protect the American people and to support and defend the Constitution of the United States. The House worked through the evening and into the morning to nearly 4 a.m. to validate the electoral count, again proclaiming Joe Biden and Kamala Harris as the duly elected President and Vice President of the United States. I just want to say how proud I am of my members. For a while now, our 4 scholars, we call them Jamie Raskin, Zoe Lofgren, the chair of the Committee of Jurisdiction, Adam Schiff, and Joe Neguse, set forth a plan that was about the Constitution. ਮੁੱਖ ਵਿਰੋਧੀ ਧਿਰ ਐਨਡੀਪੀ ਦੀ ਆਗੂ ਐਂਡਰੀਆ ਹੌਰਥਵਰਥ ਤੇ ਐਨਡੀਪੀ ਦੀ ਐਂਟੀ ਰੈਜ਼ਿਡੈਂਟ ਸਟ੍ਰਿਕਟ ਲੋਰਾ ਮੋ ਲੇਡੋ ਵੱਲੋਂ ਇੱਕ ਰਿਲੀਜ਼ ਜਾਰੀ ਕਰਕੇ ਕੈਨੇਡਾ ਦੇ ਸੱਜੇ ਪੱਖੀ ਹੇਟ ਗਰੁੱਪ ਪ੍ਰਾਊਡ ਬॉयਜ਼ ਦੀ ਕੱਲ ਵਾਸ਼ਿੰਗਟਨ ਡੀਸੀ ਵਿੱਚ ਕੈਪੀਟਲ ਹਿੱਲ ਉਤੇ ਧਾਵਾ ਬੋਲੇ ਜਾਣ ਦੇ ਮਾਮਲੇ ਵਿੱਚ ਸ਼ਮੂਲੀਅਤ ਕੀਤੇ ਜਾਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਹੈ। ਜ਼ਿਕਰ ਖਾਸ ਹੈ ਕਿ ਕੱਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਉਕਸਾਈ ਅਤੇ ਸੱਜੇ ਪੱਖੀ ਗਰੁੱਪਸ ਦੀ ਅਗਵਾਈ ਵਿੱਚ ਹਿੰਸਕ ਭੀੜ ਨੇ 2020 ਦੀਆਂ ਰਾਸ਼ਟਰਪਤੀ ਦੇ ਅਹੁਦੇ ਲਈ ਹੋਈਆਂ ਚੋਣਾਂ ਦੇ ਨਤੀਜਿਆਂ ਨੂੰ ਪਲਟਾਉਣ ਲਈ ਅਮਰੀਕੀ ਕੈਪੀਟਲ ਉਤੇ ਧਾਵਾ ਬੋਲ ਦਿੱਤਾ। ਕੈਪੀਟਲ ਦੀ ਇਮਾਰਤ ਉਤੇ ਧਾਵਾ ਬੋਲਣ ਦੇ ਨਾਲ-ਨਾਲ ਇਸ ਹਿੰਸਕ ਭੀੜ ਵੱਲੋਂ ਉੱਥੇ ਕਾਫੀ ਲੁੱਟ ਖਸੁੱਟ ਵੀ ਕੀਤੀ ਗਈ ਅਤੇ ਸੰਪਤੀ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਮੀਡੀਆ ਰਿਪੋਰਟਾਂ ਤੋਂ ਸਾਹਮਣੇ ਆਇਆ ਕਿ ਹਿੰਸਕ ਭੀੜ ਨੇ ਨਾ ਸਿਰਫ ਵਾਈਟ ਸੁਪਰੀਮਿਸਟ ਐਂਟੀ ਬਲੈਕ ਅਤੇ ਅਯੁੱਧਿਆ ਵਿਰੋਧੀ ਸਿੰਬਲ ਚੁੱਕੇ ਹੋਏ ਸਨ, ਸਗੋਂ ਕੈਪੀਟਲ ਦੀਆਂ ਪੌੜੀਆਂ ਦੇ ਕੋਲ ਫਾਂਸੀ ਦਾ ਫੰਦਾ ਵੀ ਲਹਿਰਾਇਆ ਗਿਆ। ਇਸ ਭੀੜ ਦੇ ਪ੍ਰਬੰਧਕਾਂ ਵਿੱਚੋਂ ਇੱਕ ਕੈਨੇਡਾ ਵਿੱਚ ਕਾਇਮ ਕੀਤਾ ਗਿਆ ਹੇਟ ਗਰੁੱਪ ਪ੍ਰਾਊਡ ਬॉयਜ਼ ਵੀ ਸੀ। ਪਿਛਲੇ 5 ਸਾਲਾਂ ਵਿੱਚ ਕੈਨੇਡਾ ਵਿੱਚ ਇਸ ਤਰ੍ਹਾਂ ਦੇ ਹੇਟ ਗਰੁੱਪਸ ਵਿੱਚ 200% ਵਾਧਾ ਹੋਇਆ।
ਭਾਰਤ ਵਿੱਚ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਕਿਸਾਨ ਪਿਛਲੇ 45 ਦਿਨਾਂ ਤੋਂ ਦਿੱਲੀ ਦੀਆਂ ਸਰਹੱਦਾਂ ਤੇ ਡਟੇ ਹੋਏ ਨੇ। ਕੇਂਦਰ ਸਰਕਾਰ ਨਾਲ 8ਵੇਂ ਦੌਰ ਦੀ ਗੱਲਬਾਤ ਵੀ ਬੇਨਤੀਜਾ ਰਹੀ ਹੈ। ਸਰਕਾਰ ਅਤੇ ਕਿਸਾਨ ਆਪਣੀ ਗੱਲ ਤੇ ਅੜੇ ਹੋਏ ਨੇ। ਇਹ ਕਿਸਾਨ ਅੰਦੋਲਨ ਵਿਦੇਸ਼ਾਂ ਵਿੱਚ ਪੂਰੀ ਦੁਨੀਆ ਵਿੱਚ ਫੈਲ ਚੁੱਕਿਆ ਹੈ। ਹਰ ਪਾਸਿਓਂ ਕਿਸਾਨ ਅੰਦੋਲਨ ਨੂੰ ਭਰਵਾਂ ਸਮਰਥਨ ਮਿਲ ਰਿਹਾ ਹੈ। ਵਿਦੇਸ਼ਾਂ ਵਿੱਚ ਬੈਠੇ ਪ੍ਰਵਾਸੀ ਕਿਸਾਨ ਅੰਦੋਲਨ ਦੇ ਸਮਰਥਨ ਵਿੱਚ ਹੁਣ ਤੱਕ ਕਈ ਰੈਲੀਆਂ ਕਰ ਚੁੱਕੇ ਨੇ। ਅਮਰੀਕਾ ਕੈਨੇਡਾ ਵਿੱਚ ਕਿਸਾਨ ਅੰਦੋਲਨਾਂ ਦੇ ਹੱਕ ਵਿੱਚ ਵੱਡੀਆਂ ਰੈਲੀਆਂ ਕਰ ਰਹੇ ਨੇ। ਉੱਥੇ ਹੀ ਅਮਰੀਕਾ ਵਿੱਚ ਹਿਸਟੋਰੀਕਲ ਗੁਰਦੁਆਰਾ ਗਦਰੀ ਬਾਬੇ ਵੱਲੋਂ ਸਟਾਕਟਨ ਕੈਲੀਫੋਰਨੀਆ ਵੱਲੋਂ ਭਾਰਤ ਵਿੱਚ ਕਿਸਾਨ ਅੰਦੋਲਨ ਦੀ ਚੜ੍ਹਦੀਕਲਾ ਤੇ ਸਹਿਯੋਗ ਲਈ ਸਵੇਰੇ 9 ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਟ੍ਰੇਸੀ ਤੋਂ ਕਿਸਾਨ ਰੈਲੀ ਦੀ ਆਰੰਭਤਾ ਕੀਤੀ ਜਾਏਗੀ, ਜੋ ਸਵਿਕ ਸੈਂਟਰ ਆਡੀਟੋਰੀਅਮ ਸਟਾਕਟਨ ਵਿੱਚ ਰੈਲੀ ਪਹੁੰਚੇਗੀ। ਇਸ ਰੈਲੀ ਵਿੱਚ ਵੱਖ-ਵੱਖ ਬੁਲਾਰੇ ਇਸ ਨੂੰ ਸੰਬੋਧਨ ਕਰਨਗੇ। ਸਪੋਕਸਪਰਸਨ ਸਰਦਾਰ ਅਮਰਜੀਤ ਸਿੰਘ ਵੱਲੋਂ ਇਸ ਰੈਲੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਜੋ ਇੰਡੀਆ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਦਿੱਲੀ ਬਾਰਡਰਾਂ ਦੇ ਉੱਤੇ ਸਾਡੇ ਪਰਿਵਾਰ ਜਾ ਕੇ ਬੈਠੇ ਹਨ ਤੇ ਰੋਜ਼ ਨਿਤ ਨਵੀਆਂ ਉੱਥੇ ਜੋ ਸ਼ਹਾਦਤਾਂ ਹੋ ਰਹੀਆਂ ਹਨ, ਉਹਨਾਂ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਜੋ ਇੱਕ ਰੈਲੀ ਰੱਖੀ ਗਈ ਹੈ, ਜਿਸ ਦੀ ਪ੍ਰਾਰੰਭਤਾ ਕੱਲ ਨੂੰ ਸਵੇਰੇ 9 ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਟ੍ਰੇਸੀ ਤੋਂ ਸ਼ੁਰੂ ਹੋਵੇਗੀ ਤੇ ਜੋ ਸਿਵਿਕ ਸੈਂਟਰ ਆਡੀਟੋਰੀਅਮ ਸਟਾਕਟਨ ਦੇ ਵਿੱਚ ਹੈ, ਉਸ ਤੇ ਉਹ ਰੈਲੀ ਪਹੁੰਚੇਗੀ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆਵੋ। ਉਸ ਰੈਲੀ ਦੇ ਵਿੱਚ ਆ ਕੇ ਆਪਾਂ ਉਹਨਾਂ ਵੀਰਾਂ ਨੂੰ, ਉਹਨਾਂ ਪਰਿਵਾਰਾਂ ਨੂੰ ਦੱਸ ਸਕੀਏ ਕਿ ਅਸੀਂ ਬੇਸ਼ੱਕ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵਸਦੇ ਹਾਂ, ਪਰ ਸਾਡਾ ਤਨ ਮਨ ਧਨ ਤੁਹਾਡੇ ਨਾਲ ਹੈ। ਅਸੀਂ ਤਨੋਂ ਮਨੋਂ ਧਨੋਂ ਤੁਹਾਡੇ ਨਾਲ ਖੜੇ ਹਾਂ। ਇਸ ਜੋ ਉਹਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉਸ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਪਾਈਏ। ਜੋ ਬੁਲਾਰੇ ਵੀ ਪਹੁੰਚ ਰਹੇ ਹਨ, ਉਹਨਾਂ ਨੂੰ ਵੀ ਸਰਵਣ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਪਾਂ ਜੋ ਇਹ ਸਾਡੇ ਸਿਰਾਂ ਦੇ ਉੱਤੇ ਬੈਠੇ ਹਨ, ਜੋ ਕਿਸੇ ਵੀ ਪ੍ਰਕਾਰ ਕਿਸੇ ਵੀ ਤਰੀਕੇ ਨਾਲ ਸਾਨੂੰ ਹਮੇਸ਼ਾ ਦਬਾਉਣ ਨੂੰ ਤਿਆਰ ਰਹਿੰਦੇ ਹਨ, ਇਹ ਗੁਲਾਮੀ ਅਸੀਂ ਕਿਸ ਤਰ੍ਹਾਂ ਲਾਉਣੀ ਹੈ, ਆਪਾਂ ਸਾਰਿਆਂ ਰਲ ਮਿਲ ਕੇ ਵਿਚਾਰਾਂ ਕਰਨੀਆਂ ਹਨ। ਇਹ ਗਦਰੀ ਬਾਬਿਆਂ ਦੀ ਧਰਤੀ ਹੈ। ਗੁਰੂ ਪਿਆਰ ਵਾਲਿਓ, ਆਓ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਹੋਇਆਂ ਉਹਨਾਂ ਦੇ ਨਾਲ ਆਪਾਂ ਖੜੀਏ ਤੇ ਸਾਬਤ ਕਰੀਏ ਕਿ ਅਸੀਂ ਉਹਨਾਂ ਦੇ ਵਾਰਸ ਹਾਂ। ਇਸ ਰੈਲੀ ਨੂੰ ਆਪਾਂ ਕਾਮਯਾਬ ਬਣਾਈਏ। ਜੋ ਉੱਥੇ ਵੀਰ ਮੋਹਰੇ ਲਾ ਕੇ ਉਸ ਰੈਲੀ ਨੂੰ ਚਲਾ ਰਹੇ ਹਨ, ਉਹਨਾਂ ਦਾ ਸਹਿਯੋਗ ਦਈਏ ਤੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਸਕੀਏ। ਇਹੀ ਬੇਨਤੀ ਹੈ ਗਦਰੀ ਬਾਬਿਆਂ ਦੀ ਇਸ ਧਰਤੀ ਦੇ ਉੱਤੋਂ ਕਿ ਆਪ ਸਾਰੇ ਵੀਰ ਕੱਲ ਨੂੰ ਸੈਚਰਡੇ ਤਕਰੀਬਨ 11 ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਟ੍ਰੇਸੀ ਪਹੁੰਚ ਕੇ ਉਸ ਰੈਲੀ ਦਾ ਹਿੱਸਾ ਬਣੋ। ਉਹ ਰੈਲੀ ਸਟਾਕਟਨ ਆਡੀਟੋਰੀਅਮ ਸੈਂਟਰ ਸਿਵਿਕ ਸੈਂਟਰ ਜੋ ਹੈ ਉੱਥੇ ਪਹੁੰਚੇਗੀ। ਆਪ ਨੇ ਉਹ ਮੈਪ ਦੇਖ ਲੈਣਾ, ਐਡਰੈਸ ਆਪਣੇ ਤੁਸੀਂ ਗੂਗਲ ਕਰ ਸਕਦੇ ਹੋ ਤੇ ਉੱਥੇ ਪਹੁੰਚ ਕੇ ਜੋ ਬੁਲਾਰੇ ਪਹੁੰਚ ਰਹੇ ਹਨ, ਉਹਨਾਂ ਦੇ ਵਿਚਾਰ ਸਰਵਣ ਕਰੀਏ ਤੇ ਉਹਨਾਂ ਦੇ ਨਾਲ ਆਪਾਂ ਖੜ ਕੇ ਸਾਬਤ ਕਰੀਏ ਕਿ ਅਸੀਂ ਇੰਡੀਆ ਦੀ ਗਵਰਨਮੈਂਟ ਦੇ ਖਿਲਾਫ ਹਾਂ। ਜੋ ਉਹਨਾਂ ਨੇ ਇਹ ਆਰਡੀਨੈਂਸ ਜਾਰੀ ਕੀਤੇ ਹਨ, ਉਹ ਵਾਪਸ ਲੈਣ ਤੇ ਸਾਡੇ ਜੋ ਕਿਸਾਨ ਵੀਰ ਭੈਣਾਂ ਜੋ ਬਾਰਡਰ ਤੇ ਬੈਠੇ ਹਨ, ਉਹ ਵੀ ਸਾਡੇ ਪਰਿਵਾਰ ਹਨ, ਉਹ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਆਉਣ, ਆਪਣੇ ਕੰਮਕਾਰ ਕਰਨ, ਆਪਣੇ ਘਰਾਂ ਦੇ ਵਿੱਚ ਰਹਿਣ। ਇੰਨੀ ਠੰਡ ਦੇ ਵਿੱਚ ਕਿਸ ਤਰ੍ਹਾਂ ਜ਼ਮੀਨ ਤੇ ਸੌਂਇਆ ਜਾਂਦਾ ਹੈ, ਕਿਸ ਤਰ੍ਹਾਂ ਉਹ ਕੰਡਿਆਂ ਦੀਆਂ ਸੇਜਾਂ ਵਿਛਾਈਆਂ ਹੋਈਆਂ, ਉੱਥੇ ਉਹਨਾਂ ਨੇ ਮਿਲਟਰੀ ਲਾਈ ਹੋਈ ਹੈ। ਆਓ ਆਪਾਂ ਸਾਰੇ ਜਾਣੇ ਰਲ ਮਿਲ ਕੇ ਯਤਨ ਕਰੀਏ ਕਿ ਆਪਾਂ ਉਹਨਾਂ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਲੀਫੋਰਨੀਆ ਦੀ ਫ੍ਰਿਸਨੋ ਕਾਉਂਟੀ ਨੇ ਵੀਰਵਾਰ ਨੂੰ ਕੋਰੋਨਾ ਵਾਇਰਸ ਦੇ 433 ਨਵੇਂ ਮਾਮਲਿਆਂ ਦੀ ਪੁਸ਼ਟੀ ਕੀਤੀ ਹੈ, ਜਿਸ ਨਾਲ ਇਸ ਖੇਤਰ ਵਿੱਚ ਕੁੱਲ ਮਾਮਲਿਆਂ ਦੀ ਗਿਣਤੀ ਲਗਭਗ 71,404 ਤੱਕ ਪਹੁੰਚ ਗਈ ਹੈ। ਪਰ ਕਾਉਂਟੀ ਨੇ 1 ਜਨਵਰੀ ਤੋਂ ਰੋਜ਼ਾਨਾ ਮੌਤਾਂ ਦੀ ਰਿਪੋਰਟ ਨਹੀਂ ਕੀਤੀ ਹੈ। 1 ਜਨਵਰੀ ਨੂੰ ਦਰਜ ਕੀਤੀਆਂ ਗਈਆਂ 65 ਮੌਤਾਂ ਦੇ ਨਾਲ ਵੀਰਵਾਰ ਨੂੰ ਇਹਨਾਂ ਦੀ ਕੁੱਲ 711 ਰਹੀ ਹੈ ਤੇ ਇਹਨਾਂ ਸਿਹਤ ਅਧਿਕਾਰੀ ਮੁਤਾਬਿਕ ਵੀਰਵਾਰ ਤੱਕ ਕੋਰੋਨਾ ਤੋਂ ਪੀੜਿਤ 655 ਮਰੀਜ਼ ਫ੍ਰਿਸਨੋ ਕਾਉਂਟੀ ਦੇ ਹਸਪਤਾਲਾਂ ਵਿੱਚ ਦਾਖਲ ਸਨ। ਇਸ ਦੇ ਇਲਾਵਾ ਪੂਰੇ ਕੈਲੀਫੋਰਨੀਆ ਰਾਜ ਵਿੱਚ ਲਗਭਗ 22,000 ਮਰੀਜ਼ ਹਸਪਤਾਲਾਂ ਵਿੱਚ ਜ਼ੇਰੇ ਇਲਾਜ ਨੇ, ਜਿਨ੍ਹਾਂ ਵਿੱਚੋਂ ਇੰਟੈਂਸਿਵ ਕੇਅਰ ਯੂਨਿਟਸ ਵਿੱਚ 4700 ਤੋਂ ਵੱਧ ਵਾਇਰਸ ਪੀੜਿਤ ਦਾਖਲ ਨੇ ਅਤੇ ਸੂਬੇ ਵਿੱਚ ਵੀਰਵਾਰ ਨੂੰ 583 ਨਵੀਆਂ ਮੌਤਾਂ ਹੋਈਆਂ ਨੇ। CDPH ਦੇ ਮੁਤਾਬਿਕ ਸੂਬੇ ਵਿੱਚ ਵੀਰਵਾਰ ਦੀ ਅਪਡੇਟ ਮੁਤਾਬਿਕ ਮੌਤਾਂ ਦੀ ਗਿਣਤੀ 28,000 ਅਤੇ ਵਾਇਰਸ ਦੇ ਇਲਾਜ ਦੇ ਮਾਮਲੇ 25 ਲੱਖ ਤੱਕ ਦਰਜ ਕੀਤੇ ਗਏ ਨੇ। ਪ੍ਰੋਵਿੰਸ ਭਰ ਵਿੱਚ ਕੋਵਿਡ-19 ਮਾਮਲਿਆਂ ਵਿੱਚ ਹੋਏ ਇਜ਼ਾਫੇ ਤੋਂ ਬਾਅਦ ਦੱਖਣੀ ਓਨਟਾਰੀਓ ਦੇ ਵਿਦਿਆਰਥੀਆਂ ਨੂੰ ਸੋਮਵਾਰ ਤੋਂ ਇਨ ਪਰਸਨ ਲਰਨਿੰਗ ਲਈ ਕਲਾਸਾਂ ਵਿੱਚ ਪੜ੍ਹਨ ਤੋਂ ਮਨਾ ਕਰ ਦਿੱਤਾ ਗਿਆ ਹੈ। ਪ੍ਰੋਵਿੰਸ ਦੇ ਦੱਖਣੀ ਹਿੱਸੇ ਵਿੱਚ ਐਲੀਮੈਂਟਰੀ ਸਕੂਲ 25 ਜਨਵਰੀ ਤੱਕ ਬੰਦ ਰਹਿਣਗੇ। ਇਹ ਸਕੂਲ ਖੁੱਲ੍ਹਣ ਦੀ ਅਸਲ ਤਾਰੀਖ ਨਾਲੋਂ 2 ਹਫ਼ਤੇ ਦੇਰ ਨਾਲ ਖੁੱਲ੍ਹਣਗੇ। ਦੂਜੇ ਪਾਸੇ ਉੱਤਰੀ ਓਨਟਾਰੀਓ ਵਿੱਚ
ਐਲੀਮੈਂਟਰੀ ਵਿਦਿਆਰਥੀਆਂ ਲਈ ਇਨ ਪਰਸਨ ਲਰਨਿੰਗ 11 ਜਨਵਰੀ ਤੋਂ ਸ਼ੁਰੂ ਹੋ ਜਾਏਗੀ, ਜਦਕਿ ਸੈਕੰਡਰੀ ਵਿਦਿਆਰਥੀ ਇਨ ਪਰਸਨ ਲਰਨਿੰਗ ਲਈ 25 ਜਨਵਰੀ ਤੋਂ ਸਕੂਲ ਪਰਤਣਗੇ। ਪ੍ਰੋਵਿੰਸ ਵੱਲੋਂ ਉੱਤਰੀ ਓਨਟਾਰੀਓ ਵਿੱਚ ਲਾਕਡਾਊਨ 25 ਜਨਵਰੀ ਤੱਕ ਵਧਾਏ ਜਾਣ ਦਾ ਐਲਾਨ ਕੀਤਾ ਗਿਆ ਹੈ। ਫੋਰਡ ਸਰਕਾਰ ਵੱਲੋਂ ਇਹ ਐਲਾਨ ਵੀਰਵਾਰ ਨੂੰ ਜਾਰੀ ਕੀਤੀ ਗਈ ਪ੍ਰੈਸ ਰਿਲੀਜ਼ ਵਿੱਚ ਕੀਤਾ ਗਿਆ ਹੈ। ਪ੍ਰੀਮੀਅਰ ਡਗ ਫੋਰਡ ਨੇ ਲਿਖਤੀ ਬਿਆਨ ਵਿੱਚ ਆਖਿਆ ਕਿ ਸਾਡੀ ਮੁੱਖ ਤਰਜੀਹ ਵਿਦਿਆਰਥੀਆਂ, ਅਧਿਆਪਕਾਂ, ਸਕੂਲ ਸਟਾਫ ਤੇ ਸਾਰੇ ਓਨਟਾਰੀਓ ਵਾਸੀਆਂ ਨੂੰ ਸੁਰੱਖਿਅਤ ਰੱਖਣਾ ਹੈ। ਇਸ ਲਈ ਦੱਖਣੀ ਓਨਟਾਰੀਓ ਦੇ ਵਿਦਿਆਰਥੀਆਂ ਲਈ ਰਿਮੋਟ ਲਰਨਿੰਗ ਵਿੱਚ ਅਤੇ ਉੱਤਰੀ ਓਨਟਾਰੀਓ ਵਿੱਚ ਸ਼ਟਡਾਊਨ ਦੇ ਅਰਸੇ ਵਿੱਚ ਵਾਧਾ ਕੀਤਾ ਗਿਆ। ਬਰੈਂਪਟਨ ਤੋਂ ਕਾਉਂਸਲਰ ਮਾਰਟਿਨ ਮੈਡਰੋਸ ਅਪੀਲ ਪੁਲਿਸ ਸਰਵਿਸਿਜ਼ ਬੋਰਡ ਦੇ ਨਵੇਂ ਮੈਂਬਰ ਚੁਣੇ ਗਏ ਨੇ। ਸਭ ਤੋਂ ਪਹਿਲਾਂ ਮਾਰਟਿਨ ਨੂੰ 2014 ਵਿੱਚ ਵਾਰਡ 3 ਅਤੇ 4 ਦਾ ਰੀਜਨਲ ਕਾਉਂਸਲਰ ਚੁਣਿਆ ਗਿਆ ਸੀ ਅਤੇ 2018 ਵਿੱਚ ਉਹਨਾਂ ਨੂੰ ਮੁੜ ਆਫਿਸ ਵਿੱਚ ਚੁਣਿਆ ਗਿਆ। ਮਾਰਟਿਨ ਨੇ ਬੋਰਡ ਵਿੱਚ ਬਰੈਂਪਟਨ ਦੇ ਨੁਮਾਇੰਦੇ ਵਜੋਂ ਮੇਅਰ ਪੈਟਰਿਕ ਬਰਾਊਨ ਦੀ ਥਾਂ ਲਈ ਹੈ। ਬੋਰਡ ਦੇ ਚੇਅਰ ਰੌਨ ਚੱਠਾ ਵੱਲੋਂ ਕਾਉਂਸਲਰ ਮਾਰਟਿਨ ਦਾ ਬੋਰਡ ਵਿੱਚ ਪਰਮਟ ਸਵਾਗਤ ਕੀਤਾ ਗਿਆ। ਉਨ੍ਹਾਂ ਆਖਿਆ ਕਿ ਪੁਲਿਸ ਸਰਵਿਸ ਬੋਰਡ ਮੈਂਬਰ ਵਜੋਂ ਮਾਰਟਿਨ ਆਪਣੇ ਨਾਲ ਢੇਰ ਸਾਰਾ ਤਜਰਬਾ ਵੀ ਲੈ ਕੇ ਆਉਣਗੇ। ਉਨ੍ਹਾਂ ਆਖਿਆ ਕਿ ਉਨ੍ਹਾਂ ਨੂੰ ਪੂਰੀ ਉਮੀਦ ਹੈ ਕਿ ਮਾਰਟਿਨ ਬੋਰਡ ਲਈ ਪ੍ਰਭਾਵਸ਼ਾਲੀ ਤੇ ਕੀਮਤੀ ਮੈਂਬਰ ਸਿੱਧ ਹੋਣਗੇ। ਉਨ੍ਹਾਂ ਮੇਅਰ ਬਰਾਊਨ ਵੱਲੋਂ ਬੋਰਡ ਵਿੱਚ ਪਾਏ ਗਏ ਉਨ੍ਹਾਂ ਦੇ ਯੋਗਦਾਨ ਲਈ ਉਨ੍ਹਾਂ ਦਾ ਵੀ ਸ਼ੁਕਰੀਆ ਅਦਾ ਕੀਤਾ ਹੈ। ਉਨ੍ਹਾਂ ਆਖਿਆ ਕਿ ਬਰੈਂਪਟਨ ਤੇ ਪੀ ਰੀਜਨ ਲਈ ਅਣਥੱਕ ਪੈਰਵੀ ਕਰਨ ਵਾਲੇ ਮੇਅਰ ਬਰਾਊਨ ਨਾਲ ਰਾਬਤਾ ਅੱਗੇ ਵੀ ਕਾਇਮ ਰੱਖਿਆ ਜਾਏਗਾ। ਮਾਰਟਿਨ ਦਾ ਜਨਮ ਬਰੈਂਪਟਨ ਵਿੱਚ ਹੋਇਆ ਤੇ ਇੱਥੇ ਹੀ ਉਨ੍ਹਾਂ ਦੀ ਪਰਵਰਿਸ਼ ਪੁਰਤਗਾਲ ਤੋਂ ਆਏ ਉਨ੍ਹਾਂ ਦੇ ਪ੍ਰਵਾਸੀ ਮਾਪਿਆਂ ਵੱਲੋਂ ਕੀਤੀ ਗਈ। ਉਨ੍ਹਾਂ ਆਨਰਸ ਬੈਚਲਰ ਆਫ ਆਰਟਸ ਡਿਗਰੀ ਯਾਰਕ ਯੂਨੀਵਰਸਿਟੀ ਤੋਂ ਕੀਤੀ ਅਤੇ ਇੰਟਰਨੈਸ਼ਨਲ ਅਫੇਅਰਸ ਅਤੇ ਪਬਲਿਕ ਐਡਮਿਨਿਸਟ੍ਰੇਸ਼ਨ ਵਿੱਚ ਮਾਸਟਰਸ ਦੀ ਡਿਗਰੀ ਬੈਲਜੀਅਮ ਦੇ ਕਾਲਜ ਆਫ ਯੂਰਪ ਤੋਂ ਕੀਤੀ। ਉਹ ਆਪਣੇ ਨਾਲ ਪਬਲਿਕ ਐਡਮਿਨਿਸਟ੍ਰੇਸ਼ਨ ਦਾ 14 ਸਾਲ ਦਾ ਤਜਰਬਾ ਲੈ ਕੇ ਆ ਰਹੇ ਨੇ। ਉਹ ਯੂਰਪੀਅਨ ਕਮਿਸ਼ਨ, ਯੂਨਾਈਟਿਡ ਨੇਸ਼ਨਜ਼ ਤੇ ਐਜ਼ੋਰਸ, ਪੁਰਤਗਾਲ ਦੀਆਂ ਰੀਜਨਲ ਸਰਕਾਰਾਂ ਤੇ ਓਨਟਾਰੀਓ ਸਰਕਾਰ ਨਾਲ ਕੰਮ ਕਰਨ ਦੇ ਆਪਣੇ ਤਜਰਬੇ ਨੂੰ ਵੀ ਨਾਲ ਲਿਆ ਰਹੇ ਹਨ। ਇਸ ਤੋਂ ਇਲਾਵਾ ਮਾਰਟਿਨ ਆਰਥਿਕ ਵਿਕਾਸ, ਇੰਪਲਾਇਮੈਂਟ ਤੇ ਟ੍ਰੇਨਿੰਗ, ਯੂਥ ਐਗਜ਼ੈਮੈਂਟ, ਪਾਰਦਰਸ਼ਤਾ ਤੇ ਜਵਾਬਦੇਹੀ, ਇਮੀਗ੍ਰੇਸ਼ਨ ਐਂਡ ਸੈਟਲਮੈਂਟ ਤੇ ਕ੍ਰਾਈਮ ਐਂਡ ਸੇਫਟੀ ਦੇ ਖੇਤਰ ਵਿੱਚ ਵੀ ਕਈ ਪਹਿਲ ਕਦਮੀਆਂ ਕਰ ਚੁੱਕੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਸੂਬੇ ਵਿੱਚ ਕੋਵਿਡ-19 ਵੈਕਸੀਨ ਵੰਡ ਬਾਰੇ ਜਾਣਕਾਰੀ ਦਿੱਤੀ। ਇਸ ਦੌਰਾਨ ਪ੍ਰੀਮੀਅਰ ਫੋਰਡ ਨੇ ਬੱਚਿਆਂ ਵਿੱਚ ਕੋਵਿਡ-19 ਦੇ ਕੇਸਾਂ ਵਿੱਚ ਵਾਧਾ ਹੋਣ ਕਾਰਨ ਚਿੰਤਾ ਜ਼ਾਹਿਰ ਕੀਤੀ ਹੈ। ਇਸ ਸੰਬੰਧੀ ਉਨ੍ਹਾਂ ਨੇ ਸਕੂਲ ਵਿੱਚ ਪੜ੍ਹਾਈ ਅਤੇ ਵਿਦਿਆਰਥੀਆਂ ਦੀ ਵਾਪਸੀ ਦੀ ਟਾਈਮਲਾਈਨ ਬਾਰੇ ਵੀ ਗੱਲਬਾਤ ਕੀਤੀ। Well, folks, we're over here with a bunch of superheroes. They aren't just heroes. I call them superheroes, frontline healthcare workers. And I have to thank Dr. Kevin Smith, CEO of UHN, and his whole team that are leading when it comes to vaccines. Dr. Smith was just telling me they can ramp up to 3,000 vaccines a day, vaccinations, and I'm just so grateful for all the hard work. We are going to run out of vaccines, and I'm just asking. I know I talked to Christia Freeland, and I know the federal government's working their backs off. They're working around the clock, and I just want to thank the Deputy Prime Minister and the Prime Minister for working so hard and getting the vaccines. But folks, we will be running out of vaccines. Ontario is ramping up, and I've always said, you know, throughout this whole pandemic, we might have a couple bumps, but when Ontario, the rubber hits the road, we lead the country, as we're leading right now with more vaccinations than anyone else in the entire country. We're vaccinating 40% of the population, and it's just amazing work. So I want to thank you, Dr. Smith, and your entire team that is leading the way. So we're very grateful. I also want to give a shout out to Cam Love, Dr. Etchis in Ottawa. There are other leaders in the team. I had an opportunity to speak to the CEOs, and we have the best CEOs of all the hospitals in Ontario, anywhere in the world. I had an opportunity to speak to the public health units, and I want to thank them. All of these folks have been working around the clock for over 10 months, and we're going to get there, folks. We're going to get everyone vaccinated, and we'll be out there going full steam. So thank you for all your help. And that goes to all the hospitals and all the public health units right across this province. Very grateful. Yeah, you know, it's despicable and it's disgusting that happened down in the U.S. But it just goes to, I talked to Christia last night about this. It's amazing how we may be from different parties, but how well we work together. You know, I had an opportunity, I called her at home, her son answered, and it's just that bond and that friendship that we've built up, and that will never disappear. But the collaboration that this country has seen between the municipalities, all 444 municipalities, all the mayors, the provincial government and the federal government,
I've never seen anything like it. And we're going to continue collaborating and cooperating with each other. And again, I just appreciate everything everyone's doing. We will get through it, so thank you. ओंटारियो ਦੇ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੇਵਿਡ ਵਿਲੀਅਮ ਨੇ ਪ੍ਰੋਵਿੰਸ ਅੰਦਰ ਕੋਵਿਡ-19 ਦੀ ਸਥਿਤੀ ਤੇ ਜਾਣਨਾ ਪਾਇਆ। ਇਸ ਦੌਰਾਨ ਉਹਨਾਂ ਨੇ ਸਕੂਲਾਂ ਅੰਦਰ ਵਿਅਕਤੀਗਤ ਕਲਾਸਾਂ ਦੁਬਾਰਾ ਸ਼ੁਰੂ ਕਰਨ ਨੂੰ ਅਗਲੇ ਹਫ਼ਤੇ ਲਈ ਤੈਅ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਪ੍ਰੀਮੀਅਰ ਫੋਰਡ ਨੇ 13 ਸਾਲ ਅਤੇ ਇਸ ਤੋਂ ਘੱਟ ਉਮਰ ਦੇ ਬੱਚਿਆਂ ਵਿੱਚ ਕੋਵਿਡ ਨੂੰ ਮਾਮਲੇ ਸਕਾਰਾਤਮਕ ਪਾਏ ਗਏ ਨੇ। So it's Thursday, and we're looking back at how the week is going and what we're looking at the weekend coming up. So I have some comments to make in a number of areas regard to that. I'm pleased to be joined today by Dr. Dirk Heyer, our Chief Coroner for Ontario, and he's also the Coordinator of the Provincial Outbreak Response. And furthermore, he's also on the COVID-19 Vaccine Distribution Task Force. So I'll be making some comments, and then I'll ask Dr. Heyer to add his at the end before we go to the media for questions. So this has been a significant week for us as we look at the data and information that we spoke about on Monday. Besides the surpassing 200,000 confirmed COVID cases in Ontario since the pandemic began, we're also noting that today is our highest in a single day with 3,519 cases reported. We were hoping that by now we will start to see those numbers coming down, and in fact it's going the other way. We also noted that unfortunately we have recorded our highest number of deaths in a single day, 89. And while our models had said we would see that occurring, we did not want to see it going up that soon, that high, and that's unfortunate because they're not just numbers, they represent family members, whether parents, grandparents, sisters, brothers, etc. So there's significant losses to the family, and of course we continue to express our condolences to them, and our thoughts are with them. We also are seeing, unfortunately, record numbers in our hospitals. And you've heard much in the media about that, with hospital services talking about being stretched, and especially in our areas of largest numbers, and I'll talk about that in a moment, with 1,472 people in hospital, and our ICU number is now up today up to 373. And as you know, that's well above what our models were talking about a week or so, 2 weeks ago, about being over the 350 mark, where you're going to start to see impacts on cancellation of other elective procedures, and indeed, in areas of highest uptake, we're seeing those cases being canceled and deferred. And that is unfortunate because we were hoping that through the lockdown we're going to start to see some numbers come down. As always, a lot of our cases are concentrated in our biggest areas, York, Peel, and Toronto. And they, in the past, would have made up 70 to 80% of our cases. Today, they're making up 54%. And that's even concerning because that means a lot of areas outside of those have gone up extensively. And such that as we look at the data across our area, we used to have about 6 or 8 in our so-called gray lockdown zone. If we use the same metric, we'd have now about 14 in that category, and we have in the past number in the green zone. Right now, as of on the New Year's period between Christmas and New Year's, we have only 1 remaining in green zone. British Columbia ਦੀ ਮੈਡੀਕਲ ਅਧਿਕਾਰੀ ਡਾਕਟਰ ਬੌਨੀ ਹੈਨਰੀ ਨੇ BC ਅੰਦਰ COVID-19 ਆਊਟਬ੍ਰੇਕਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਅੱਜ ਪ੍ਰੋਵਿੰਸ ਭਰ ਵਿੱਚ COVID-19 ਦੇ 761 ਨਵੇਂ ਮਾਮਲੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਬ੍ਰਿਟਿਸ਼ ਕੋਲੰਬੀਆ ਅੰਦਰ ਕੁੱਲ ਮਰੀਜ਼ਾਂ ਦੀ ਗਿਣਤੀ 51,015 ਹੋ ਚੁੱਕੀ ਹੈ। ਪਿਛਲੇ 24 ਘੰਟਿਆਂ ਦੌਰਾਨ COVID-19 ਤੋਂ ਪ੍ਰਭਾਵਿਤ 8 ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ। Today, we are reporting 761 new cases of COVID-19 diagnosed in British Columbia, bringing our total number of people with COVID-19 to 56,015. Of the new cases, 94 people are in the Vancouver Coastal Health Region, 484 people reside in the Fraser Health Region, 23 people are on the Vancouver Island Health Region, 96 people in Interior Health, and 64 people in the Northern Health Region. We now have 6,349 active cases in all areas of British Columbia. 372 people are in hospitals, 74 of whom are in critical care or ICU. In addition, there are 8,849 people, plus some additional from Northern Health who are under public health monitoring. And 47,374 people are now considered recovered. Sadly, we've had an additional 8 new deaths from COVID-19 in the past 24 hours. All of them are seniors and elders from long-term care in Fraser Health, in Vancouver Coastal, and in Interior Health.
That brings the total number of people in British Columbia who've died from COVID-19 to 970. And our condolences go out to the families of these 8 people and all of our people who have died from COVID-19. We know that their families, their care providers, and their communities mourn the loss of their loved ones, and we feel your loss as well. We have one new healthcare outbreak at the Saselwatul Lalem long-term care home in the Island Health area, giving us 51 active outbreaks in long-term care and assisted living and 10 in acute care. That involves 2,333 people, 1,501 residents, and 752 staff with active cases right now. Since the start of our immunization program, we've now, as of yesterday, have provided vaccine to 41,064 people in every health region across British Columbia. As we know, the burden of COVID-19 has been particularly heavy excuse me, on our seniors and elders and those who care for them. And that is where our focus has been and will continue to be for the next week or two here in British Columbia as we use the vaccine that we receive. And we're going to continue to focus, as we say, to try and protect those who are most at risk in these first few weeks with the limited supply that we have. Alberta ਦੇ ਪ੍ਰੀਮੀਅਰ ਜੇਸਨ ਕੈਨੀ ਨੇ ਪ੍ਰੋਵਿੰਸ ਅੰਦਰ COVID-19 ਆਊਟਬ੍ਰੇਕਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਸਕੂਲ ਰੀਓਪਨਿੰਗ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ 11 ਜਨਵਰੀ ਤੋਂ ਵਿਦਿਆਰਥੀ ਵਿਅਕਤੀਗਤ ਤੌਰ ਤੇ ਸਿਖਲਾਈ ਲਈ ਵਾਪਸ ਆਉਣਗੇ, ਜਦੋਂ ਕਿ ਕਾਰੋਬਾਰਾਂ ਅਤੇ ਗੈਦਰਿੰਗਸ ਤੇ ਪਾਬੰਦੀਆਂ 21 ਜਨਵਰੀ ਤੱਕ ਲਾਗੂ ਰਹਿਣਗੀਆਂ। ਇਸ ਤੋਂ ਇਲਾਵਾ ਕੈਨੀ ਕੈਬਨਿਟ ਦੇ ਮੰਤਰੀਆਂ ਵੱਲੋਂ ਵਿਦੇਸ਼ ਜਾਣ ਦੀ ਯਾਤਰਾ ਦੇ ਸਵਾਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। I'm here with Dr. Hinshaw to provide both the daily update as well as to make announcements with respect to the in-class instruction in schools and the next steps ahead for Alberta's effort to combat COVID-19. Today there are 13,298 active cases of COVID-19 in the province. That's an increase of 968 cases on 14,833 tests for what we call a positivity rate of 6.4%. 871 Albertans are in hospital with COVID-19, 139 of whom are in intensive care. Sadly, 24 more Albertans have passed away from COVID-19, meaning that 1,217 Albertans have lost their lives to this disease since the pandemic began. On behalf of all Albertans, I extend my condolences to the families and the loved ones and each and every one of them. On November 24th of 2020, I announced that students in grades 7 through 12 would move to at-home learning on November 30th, 2020. This would be for 19 days prior to the Christmas break that started on December 18, and all students from grades K to 12 would spend 1 week learning at home until in-person classes were to resume on January 11th. ਓਨਟਾਰੀਓ ਦੇ ਸਿੱਖਿਆ ਮੰਤਰੀ ਸਟੀਫਨ ਲੀਚੀ ਨੇ ਦੱਸਿਆ ਕਿ ਛੁੱਟੀਆਂ ਦੌਰਾਨ ਵਿਦਿਆਰਥੀਆਂ ਵਿੱਚ COVID-19 ਦੀ ਦਰ ਵਿੱਚ 117% ਵਾਧਾ ਹੋਇਆ ਹੈ। ਇਸ ਦੇ ਤਹਿਤ ਜੋ ਕਿ ਗੰਭੀਰ ਚਿੰਤਾ ਦਾ ਵਿਸ਼ਾ ਹੈ, ਉਹਨਾਂ ਕਿਹਾ ਕਿ ਸਰਦੀਆਂ ਦੀਆਂ ਛੁੱਟੀਆਂ ਤੋਂ ਬਾਅਦ ਬੱਚਿਆਂ ਨੂੰ ਸਕੂਲ ਲਿਆਉਣਾ ਹੈ ਅਤੇ ਹੁਣ ਪਹਿਲਾਂ ਤੋਂ ਵੀ ਜ਼ਿਆਦਾ ਸੁਰੱਖਿਆ ਵੱਲ ਧਿਆਨ ਦੇਣਾ ਪਏਗਾ। Our firm commitment in this province is to keep your child safe. And yesterday we received updated modeling and data from Dr. Williams, the Chief Medical Officer of Health, that outlines pretty startling outcomes. A 117% increase of COVID cases amongst children in schools between the holidays, essentially between Christmas and New Year's. This is extremely troubling. This data came to us yesterday. We're acting today. I recognize fully this is not what parents wanted. It's not what we wanted. We want kids to be back in school. We know how important it is for their mental health and their wellness. But when presented with objective data that suggests there's a massive spike of increase in congregation over the holidays, we took action following the medical expertise and the best advice and science that exists to say, look, schools have been safe in this province by any measurement, but to keep them safe, we've got to keep kids home for the next period of time. Time limited as it may be and difficult as it is, it'll protect the remainder of the school year to get these kids back for learning, and we know it's important.
फिलहाल वर्ल्ड न्यूज़ में इन्ना ही। देश दुनिया की बाकी खबरों की जानकारी तुसीं बने रहो साडे नाल चढ़ीका टाइम टीवी ते। धन्यवाद।